ਦੇਹੀ ਰਹਿਣਗੇ ਨਿਸ਼ਾਨ ਕੇਸਰੀ ਖਾਲਸੇ ਨੂੰ ਮਿਲੀ ਪਹਿਚਾਨ ਕੇਸਰੀ ਖਾਲਸੇ ਨੂੰ ਮਿਲੀ ਪਹਿਚਾਨ ਕੇਸਰੀ ਝੂਲਦੇ ਹੀ ਰਹਿਣਗੇ ਨਿਸ਼ਾਨ ਕੇਸਰੀ ਖਾਲਸੇ ਨੂੰ ਮਿਲੀ ਪਹਿਚਾਨ ਕੇਸਰੀ ਖਾਲਸੇ ਨੂੰ ਮਿਲੀ ਪਹਿਚਾਨ ਕੇਸਰੀ ਬਾਦਸ਼ਾਹੋ ਬਾਦਸ਼ਾਹ ਨੇ ਸਰਬੰਸ ਵਾਰਿਆ ਠੰਡੇ ਵਾਲੀ ਧਰ ਤੇ ਕਲਗੀਆਂ ਵਾਲੇ ਖਾਲਸਾ ਉਸਾਰਿਆ ਠੰਡੇ ਵਾਲੀ ਧਰ ਤੇ ਲਕੀਆਂ ਵਾਲੇ ਖਾਲਸਾ ਉਸਾਰਿਆ ਠੰਡੇ ਵਾਲੀ ਧਾਰ ਤੇ सिख चैनल देख रही यूके यूरोप अते देश विदेश की संगत नूं वाहिगुरू जी का खालसा वाहिगुरू जी की फतेह बंदी छोड़ दिहाड़े नूं समर्पित साडा अज दा इह विशेष प्रोग्राम जिस दे तहत असी पहुंचे हां साहिब श्री गुरु हरगोबिंद पातशाह जी दे जन्म स्थान पिंड गुरु की वडाली जिथे छेवें पातशाह साहिब श्री गुरु हरगोबिंद पातशाह जी का जन्म होया ते इसे स्थान दे उत्ते उन्होंने काफ़ी समा गुजारिया। सो आओ अगे चलते हैं तो इतिहास की जानकारी सिख संगतां तक पहुँचाने ते नाल ही गुरद्वारा साहिब के अंदर चल के वह जगह भी तुहानू दिखाने जिस जगह दे उत्ते साहिब श्री गुरु हरगोबिंद पातशाह जी का जन्म होया ते उसकी खुशी दे विच इत्थों थोड़ी ही दूरी दे उत्ते नगर छिहाटा क्योंकि इस इलाके दे विच पानी की बड़ी किल्लत सीगी ते पंजवें पातशाह साहिब श्री गुरु अर्जन देव पातशाह ने गुरु हरगोबिंद पातशाह जी के जन्म की खुशी दे विच उत्थे खूह खदवाया जिस दियां छे हटा सन ते उसका नाम छिहाटा रख्या ते गुरद्वारा गुरु की वडाली पहुँचे हैं जिहड़ा कि साहिब श्री गुरु हरगोबिंद पातशाह जी का जन्म स्थान है। तो आओ तुहानूं कराउंदे आ इत्थों दे इतिहास दे नाल जाणो। सतगुर बंदी छोड़ है सतगुर बंदी छोड़ है बंदी छोड़ है। वडाली विखे ही गुरु अर्जन देव जी दे ग्रह विखे माता गंगा जी दी पावन कोख तो 21 हाड़ वधी एक सम्मत बिक्रमी 1652 मुताबक 12 जून ईस्वी 1595 नूं बालक हरगोबिंद जी का जन्म होया। छोड़ है बंदी छोड़ है बंदी छोड़ है बंदी छोड़ है बंदी छोड़ है जीवन मुक्त करे जन्म अवसर समय गुरु अर्जन साहब जी ने पानी की थुड़ महसूस करद्या संगतों की बेनती ते टप्पा लगा के वड्डा खूह लगाउण दा हुक्म दिता। हरगोबिंद साहब जी दे जन्म समय बहुत सारिया खुशियां मनाईया गईया। बंदी छोड़ है सतगुर जबकि पृथ्वी चंद ते करमो नू बालक के जन्म का पता लगा तो बहुत दुखी होए। पिरथिए दे घरवाली करमो ने एक दाई नू बहुत सारी माया का लालच दे के हरगोबिंद जी नू खत्म करने वास्ते तैयार कर लिया। ये दाई गुरु की वडाली आई माता नू मिली बहुत सारिया इधर उधर दियां गल्लां करन लगी अते बालक हरगोबिंद जी नू अपनी गोद विच लै के प्यार करन लगी। माता जी ने कहा एक दो दिन तो बच्चे की सेहत ठीक नहीं है भाव कि दुध नहीं लै रहा। बनाई हुई व्योंत अनुसार दाई ने कहा कि मैं अपना दुध देती हाँ जरूर लवेगा। कोई जहरीला पदार्थ लगा के ज्यों ही बालक हरगोबिंद जी नूं दुध चुंघाउण लगी बेहोश होकर धरती दे उत्ते डिग पई। कुछ देर बाद होश आई पिरथिए अते करमों दे पापां दा सारा बिरतान दस्या। कंतन करे मनूर मलीना कंतन करे मनूर मलीना सतगुर बावन चंद नो सतगुर बावन चंदनो वास सवास करे लखीना। हरगोबिंद जी नू खत्म करन वास्ते एक खेडावा जो ब्राह्मण सी उसनू
500 ਮੋਹਰਾਂ ਤੇ ਬਹੁਤ ਸਾਰੇ ਵਸਤਰ ਆਦਿਕ ਦੇ ਕੇ ਪਰਮਾ ਲਿਆ ਕਿ ਤੂੰ ਬਾਲਕ ਨੂੰ ਖਾਣੇ ਵਿੱਚ ਜ਼ਹਿਰ ਮਿਲਾ ਕੇ ਖਿਲਾ ਅਤੇ ਤੈਨੂੰ ਮੂੰਹ ਮੰਗਿਆ ਹੋਇਆ ਧੰਨ ਦੇਵਾਂਗੇ। ਬਾਲਕ ਹਰਗੋਬਿੰਦ ਜੀ ਨੂੰ ਦਹੀਂ ਵਿੱਚ ਅਤ ਜ਼ਹਿਰੀਲਾ ਪਦਾਰਥ ਪਾ ਕੇ ਖਿਲਾਉਣ ਦਾ ਯਤਨ ਕੀਤਾ। ਬਾਲਕ ਹਰਗੋਬਿੰਦ ਜੀ ਸ਼ੱਕ ਨਹੀਂ ਰਹੇ ਸਨ, ਜ਼ਬਰਦਸਤੀ ਕਰਨ ਦੇ ਉੱਤੇ ਜ਼ੋਰ ਦੀ ਚੀਕ ਮਾਰੀ। ਮਾਤਾ ਜੀ ਪਾਸ ਆਏ ਅਤੇ ਬਾਲਕ ਦੇ ਪਾਸੋਂ ਪੁੱਛਿਆ। ਗੁਰੂ ਸਾਹਿਬ ਜੀ ਨੇ ਪੁੱਛਗਿੱਛ ਕੀਤੀ, ਸਾਰਾ ਕੁਝ ਸਮਝਦਿਆਂ ਦੇਰ ਨਹੀਂ ਲੱਗੀ ਕਿ ਇਹ ਵੀ ਕੰਮ ਕਰਮੋ ਪਿਰਥੀਏ ਦਾ ਹੀ ਹੈ। ਸਤਿਗੁਰੂ ਜੀ ਨੇ ਉਹ ਦਹੀਂ ਕੁੱਤੇ ਨੂੰ ਪਾਇਆ, ਜੋ ਖਾ ਕੇ ਉਹ ਕੁੱਤਾ ਮਰ ਗਿਆ। ਇੰਨੇ ਨੂੰ ਉਸ ਪਾਪੀ ਬ੍ਰਾਹਮਣ ਦੇ ਪੇਟ ਦੇ ਵਿੱਚ ਭਾਰੀ ਦਰਦ ਹੋਇਆ ਅਤੇ ਤੜਫ ਤੜਫ ਕੇ ਉਹ ਵੀ ਮਰ ਗਿਆ। ਸਤਿਗੁਰੂ ਜੀ ਨੇ ਵਾਹਿਗੁਰੂ ਦੇ ਸ਼ੁਕਰਾਨੇ ਦੇ ਵਿੱਚ ਸ਼ਬਦ ਉਚਾਰਨ ਕੀਤਾ, ਬਿਲਾਵਲ ਮਹੱਲਾ ਪੰਜਵਾਂ, ਲੇਪ ਨਾ ਲਾਗੋ ਤਿਲਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੇ ਸੂਲ। ਸਿਮਲ ਸਫਲ ਕਰੇ ਮਾਨ ਸਰੋਵਰ ਸਤਿਗੁਰੂ, ਮਾਨ ਸਰੋਵਰ ਸਤਿਗੁਰੂ, ਮਾਨ ਸਰੋਵਰ ਸਰੋਵਰ ਸਤਿਗੁਰੂ, ਮਾਨ ਸਰੋਵਰ ਸਤਿਗੁਰੂ, ਕਾਗੋ ਹੰਸ ਜਲੋ ਦੁੱਧ ਪੀਣਾ, ਕਾਗੋ ਹੰਸ ਜਲੋ ਦੁੱਧ। ਪਿਰਥੀਆ ਨਿਤ ਨਵੀਆਂ ਵਿਉਂਤਾਂ ਬਣਾਉਂਦਾ ਸੀ ਕਿ ਕਿਵੇਂ ਹਰਗੋਬਿੰਦ ਸਾਹਿਬ ਨੂੰ ਖਤਮ ਕੀਤਾ ਜਾਵੇ। ਕੁਝ ਸਮਾਂ ਬਤੀਤ ਹੋਇਆ, ਬਾਲਕ ਹਰਗੋਬਿੰਦ ਜੀ ਖੇਡ ਰਹੇ ਸਨ ਕਿ ਇੱਕ ਸਪੇਰਾ ਪਿਰਥੀਏ ਦਾ ਭੇਜਿਆ ਹੋਇਆ ਜ਼ਹਿਰੀਲਾ ਸੱਪ ਲੈ ਕੇ ਗੁਰੂ ਕੀ ਵਡਾਲੀ ਵਿਖੇ ਆਇਆ। ਇਕੱਲੇ ਦੇਖ ਹਰਗੋਬਿੰਦ ਜੀ ਦੇ ਪਾਸ ਉਸਨੇ ਸੱਪ ਨੂੰ ਛੱਡ ਦਿੱਤਾ ਕਿ ਡੰਗ ਮਾਰ ਕੇ ਖਤਮ ਕਰ ਦੇਵੇਗਾ। ਜਿਉਂ ਹੀ ਬਾਲਕ ਹਰਗੋਬਿੰਦ ਜੀ ਦੇ ਨੇੜੇ ਉਹ ਸੱਪ ਆਇਆ ਤਾਂ ਬਾਲਕ ਹਰਗੋਬਿੰਦ ਜੀ ਨੇ ਉਸਨੂੰ ਸਿਰੀ ਤੋਂ ਪਕੜ ਕੇ ਜ਼ਮੀਨ 'ਤੇ ਰਗੜ ਰਗੜ ਕੇ ਖਤਮ ਕਰ ਦਿੱਤਾ। ਇਸ ਦ੍ਰਿਸ਼ ਨੂੰ ਦੇਖ ਕੇ ਮਾਤਾ ਜੀ ਬਹੁਤ ਹੈਰਾਨ ਹੋਏ ਅਤੇ ਸ਼੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇਸ ਬਾਰੇ ਦੱਸਿਆ। ਸੋ ਪਿਰਥੀ ਚੰਦ ਭਾਵੇਂ ਗੁਰੂ ਸਾਹਿਬ ਜੀ ਦੇ ਵੱਡੇ ਭਰਾ ਸਨ, ਪਰ ਸਤਿਗੁਰੂ ਜੀ ਦੇ ਨਾਲ ਬਹੁਤ ਭਾਰੀ ਈਰਖਾ ਕਰਦੇ ਰਹੇ। ਮਹਾਰਾਜ ਨੇ ਸਦਾ ਹੀ ਬਖਸ਼ਿਆ, ਪਰ ਉਸਦੇ ਮਨ ਵਿੱਚੋਂ ਸਤਿਗੁਰੂ ਜੀ ਪ੍ਰਤੀ ਬੇਰੁਖੀ ਵਾਲਾ ਵਤੀਰਾ ਜਾਰੀ ਰਿਹਾ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ, ਜੀਵਨ ਮੁਕਤ ਕਰੇ ਉਡੀਣਾ, ਗੁਰਮੁਖ ਵੱਲ ਅਪ ਤੀਜ ਪਤੀਣਾ।
ਸਿੱਖਸ਼ਾ ਨਾਲ ਦੇਖ ਰਹੀ ਸੰਗਤ ਨੂੰ ਦੱਸੀਏ ਕਿ ਇਸ ਵੇਲੇ ਅਸੀਂ ਹੈਗੇ ਹਾਂ ਗੁਰਦੁਆਰਾ ਗੁਰੂ ਕੀ ਵਡਾਲੀ ਜਿਹੜਾ ਕਿ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਜਨਮ ਸਥਾਨ ਆ ਅਤੇ ਮੇਰੇ ਨਾਲ ਇਸ ਵੇਲੇ ਗੱਲਬਾਤ ਕਰਨ ਵਾਸਤੇ ਨੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਸਾਹਿਬ ਭਾਈ ਦਲਬੀਰ ਸਿੰਘ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਇੱਥੇ ਰਹੇ ਅਤੇ ਫਿਰ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇੱਥੇ ਜਨਮ ਹੋਇਆ ਉਸ ਦੀ ਜਾਣਕਾਰੀ ਜਿਹੜੀ ਆ ਉਹ ਤੁਸੀਂ ਸਿੱਖ ਸੰਗਤਾਂ ਨੂੰ ਦਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਹਿਬ ਸੰਗਤ ਜੀ ਇਹ ਜੋ ਸਥਾਨ 'ਤੇ ਆਪ ਦਰਸ਼ਨ ਕਰ ਰਹੇ ਹੋ ਇਹ ਸਥਾਨ ਸੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਹੈ। ਇਸ ਸਥਾਨ ਦੀ ਜੋ ਸੇਵਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਹੈ। ਗੁਰਦੁਆਰਾ ਸ਼੍ਰੀ ਛਾਟਾ ਸਾਹਿਬ ਗੁਰਦੁਆਰਾ ਸ਼੍ਰੀ ਜਨਮ ਸਥਾਨ ਪਾਤਸ਼ਾਹ ਸੇਵੀ ਗੁਰੂ ਕਵਿਡਾਲੀ ਇਸ ਦੇ ਨਾਲ ਦੋ ਹੋਰ ਗੁਰਦੁਆਰੇ ਗੁਰਦੁਆਰਾ ਬਾਬੇ ਸ਼ਹੀਦਾਂ ਸਾਹਿਬ ਅਤੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਜੋ ਕਿ ਸੇਵੀਂ ਪਾਤਸ਼ਾਹੀ ਦੇ ਨਾਲ ਸੰਬੰਧਿਤ ਹਨ। ਸੋ ਇਹਨਾਂ ਬਚਨਾਂ ਨਾਲ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ। ਸੋ ਇਹ ਸਨ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਸਾਹਿਬ ਭਾਈ ਦਲਬੀਰ ਸਿੰਘ ਜੀ ਜਿਨ੍ਹਾਂ ਨੇ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦੇ ਨਾਲ ਗੁਰਦੁਆਰਾ ਗੁਰੂ ਕੀ ਵਡਾਲੀ ਜਿਹੜਾ ਕਿ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ ਉਸ ਦੇ ਇਤਿਹਾਸ ਦੀ ਜਿਹੜੀ ਹੈ ਸਿੱਖ ਸੰਗਤਾਂ ਨੂੰ ਜਾਣਕਾਰੀ ਦਿੱਤੀ। ਸੋ ਤੁਸੀਂ ਦੇਖਿਆ ਕਿ ਗੁਰਦੁਆਰਾ ਸਾਹਿਬ ਜਿਹੜਾ ਆ ਇਸ ਜਗ੍ਹਾ ਦੇ ਉੱਤੇ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਜਨਮ ਹੋਇਆ ਅਤੇ ਇੱਥੇ ਹੀ ਪਿਰਥੀਆ ਜਿਹੜਾ ਕਿ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਭਰਾ ਸੀਗਾ ਉਸਨੇ ਬਾਲਕ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨ ਦੀਆਂ ਕਈ ਨਾਕਾਮ ਕੋਸ਼ਿਸ਼ਾਂ ਕੀਤੀਆਂ ਜਿਸ ਦੇ ਦ੍ਰਿਸ਼ ਜਿਹੜੇ ਆ ਉਹ ਤੁਸੀਂ ਆਪਣੀ ਟੀ ਵੀ ਦੀ ਸਕਰੀਨ ਦੇ ਉੱਤੇ ਵੀ ਦੇਖ ਸਕਦੇ ਜੇ ਉਹਨਾਂ ਨੂੰ ਇੱਕ ਰੂਪ ਦੇ ਕੇ ਚਿੱਤਰ ਦਾ ਰੂਪ ਦੇ ਕੇ ਦਿਖਾਇਆ ਗਿਆ ਆ। ਬੰਦੀ ਛੋੜ ਹੈ ਬੰਦੀ ਛੋੜ ਹੈ ਬੰਦੀ ਛੋੜ ਹੈ ਬੰਦੀ ਛੋੜ ਹੈ ਸਤਿਗੁਰ ਬੰਦੀ ਛੋੜ ਹੈ ਸਤਿਗੁਰ ਬੰਦੀ ਛੋੜ ਹੈ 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 ਸਤਿਗੁਰ ਪੂਰਾ ਪਾਰ ਜਾ ਸਤਿਗੁਰ ਪੂਰਾ ਪਾਰ ਜਾਤ ਸਿਮਲ ਸਫਲ ਕਰੇ ਸੰਗ ਲੀਣਾ ਸਿਮਲ ਸਫਲ ਕਰੇ ਸੰਗ ਲੀਣਾ ਮਾਨਸਰੋਵਰ ਸਤਿਗੁਰ ਮਾਨ ਸਰੋਵਰ ਸਤਿਗੁਰੂ ਮਾਨ ਸਰੋਵਰ ਸਤਿਗੁਰੂ ਕਾਗੋ ਹੰਸ ਜਲੋਂ ਦੁੱਧ ਪੀਣਾ ਕਾਗੋ ਹੰਸ ਮਾਨ ਸਰੋਵਰ ਸਤਿਗੁਰੂ ਮਾਨ ਸਰੋਵਰ ਸਤਿਗੁਰੂ ਕਾਗੋ ਹੰਸ ਜਲੋ ਦੁੱਧ ਪੀਣਾ ਕਾਗੋ ਹੰਸ ਜਲੋ ਦੁੱਧ ਪੀਣਾ ਬੰਦੀ ਛੋੜ ਹੈ ਬੰਦੀ ਛੋੜ ਹੈ ਬੰਦੀ ਛੋੜ ਹੈ
बंदी छोड़ है सतगुर बंदी छोड़ है सतगुर बंदी छोड़ है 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 तीरथ दरिया है गुरु तीरथ दरिया है पशु परेत करे पर बीणा पशु परेत करे पर बीणा सतगुर बंदी छोड़ है सतगुर बंदी छोड़ है जीवन मुक्त करे ओडीना जीवन मुक्त करे सो अज असी सिख संगतां नू दर्शन करवाए गुरु की वडाली गुरद्वारा साहब जिहड़ा कि साहिब श्री गुरु हरगोबिंद पातशाह छेवें पातशाह मीरी पीरी दे मालिक दाता बंदी छोड़ दा जन्म स्थान है उस स्थान दे दर्शन कराए ते इत्थों दे इतिहास दे नाल देश विदेश दीआं संगतां नू जाणू करवाया सो अगे भी इसे तरह के धार्मिक प्रोग्राम ते साहिब श्री गुरु ग्रंथ साहिब जी नू समर्पित प्रोग्राम लैके सिख चैनल इस तरह ही हाज़र हुंदा रहेगा सो तुसी दर्शन कीते ते प्रोग्राम तुहानू किस तरह का लगा इसकी फीडबैक भी जरूर देना ते इत्थे बुलाउने आ फतेह वाहिगुरू जी का खालसा वाहिगुरू जी की फतेह।